ਮੈਨੂੰ ਤਕਰੀਬਨ ਹੁਣ ਸਾਲ ਹੋ ਚੁੱਕਿਆ ਇਸ ਲਾਈਨ ਦੇ ਵਿੱਚ ਪ੍ਰੋਫੈਸ਼ਨਲੀ ਆਈ ਨੂੰ। ਵੈਲਡਿੰਗ, ਗ੍ਰੈਂਡਰਿੰਗ ਸਾਰਾ ਕੁਝ ਆਪਾਂ ਪ੍ਰੋਪਰ ਹੁਣ ਇਸ ਟਾਈਮ ਕਰ ਲਈਦਾ ਵਾ। ਪਿੰਡ ਵਾਲੇ ਜਾਂ ਆਪਣੇ ਰਿਸ਼ਤੇਦਾਰ ਜਦੋਂ ਡਿਵੋਰਸ ਹੋਈ ਕੁੜੀ ਨੂੰ ਦੇਖਦੇ ਆ, ਉਹ ਕਿਸ ਨਜ਼ਰ ਨਾਲ ਦੇਖਦੇ ਹੁੰਦੇ ਆ, ਕੋਈ ਚੰਗਾ ਨਹੀਂ ਸਮਝਦਾ ਕੁੜੀ ਦਾ ਡਿਵੋਰਸ ਹੋਣਾ। ਇਹ ਮਜ਼ਬੂਤ ਚੀਜ਼ਾਂ, ਬਿਲਡਿੰਗ ਵੀ ਵਧੀਆ ਬੇਟੀਆਂ ਕਰ ਰਹੀਆਂ, ਇਹ ਨਹੀਂ ਵੀ ਸੂਚ ਮੋਜੂ ਕਰਦੀਆਂ ਹੈਗੀਆਂ ਆ, ਵੀ ਸਾਰਿਆਂ ਨਾਲ ਵਧੀਆ, ਬੰਦਿਆਂ ਨਾਲੋਂ ਵੀ ਵਧੀਆ ਕੰਮ ਕਰ ਰਹੀਆਂ ਆ। ਛੋਟੀ ਹੁੰਦੀ ਫਾਦਰ ਸਾਹਿਬ ਨੂੰ ਕੰਮ ਕਰਦਿਆਂ ਨੂੰ ਦੇਖਦੇ ਹੁੰਦੇ ਸੀਗੇ, ਤਾਂ ਹੌਲੀ ਹੌਲੀ ਉਹਨਾਂ ਦੇ ਨਾਲ ਆਪਾਂ ਹੈਲਪ ਕਰਵਾਉਂਦੇ ਰਹਿੰਦੇ ਹੁੰਦੇ ਸੀਗੇ, ਬਈ ਕੋਈ ਚਾਬੀ ਪਾਨਾ ਚੱਕ ਲਿਆ, ਕੋਈ ਨਟ ਖੋਲਦੇ, ਕੋਈ ਕੁਛ ਕਰ ਲਿਆ, ਹੈ ਨਾ। ਜਦੋਂ ਵੱਡੇ ਹੋਏ ਮੈਂ ਗ੍ਰੈਜੂਏਸ਼ਨ ਕੀਤੀ, ਗ੍ਰੈਜੂਏਸ਼ਨ ਕਰ ਰਹੀ ਸੀਗੀ ਮਤਲਬ, ਅਤੇ ਉਹਦੇ ਵਿੱਚ ਮੇਰੀ ਮੈਰਿਜ ਹੋ ਗਈ ਸੀਗੀ। ਮੈਰਿਜ ਹੋਣ ਦੇ ਨਾਲ ਮੇਰਾ ਕੁਛ ਪ੍ਰੋਬਲਮਸ ਹੋਈਆਂ ਲਾਈਫ ਦੇ ਵਿੱਚ, ਮਤਲਬ ਹਰ ਇੱਕ ਦੇ ਉਤਰਾਅ ਚੜ੍ਹਾਅ ਹੁੰਦੇ ਆ ਲਾਈਫ ਦੇ ਵਿੱਚ, ਸੋ ਉਵੇਂ ਹੀ ਮੇਰਾ ਸੀ। ਮੇਰਾ ਗੱਲ ਡਿਵੋਰਸ ਤੱਕ ਪਹੁੰਚ ਚੁੱਕੀ ਹੈ ਇਸ ਟਾਈਮ। ਪਿੰਡ ਵਾਲੇ ਜਾਂ ਆਪਣੇ ਰਿਸ਼ਤੇਦਾਰ ਜਦੋਂ ਡਿਵੋਰਸ ਹੋਈ ਕੁੜੀ ਨੂੰ ਦੇਖਦੇ ਆ, ਉਹ ਕਿਸ ਨਜ਼ਰ ਨਾਲ ਦੇਖਦੇ ਹੁੰਦੇ ਆ, ਕੋਈ ਚੰਗਾ ਨਹੀਂ ਸਮਝਦਾ ਕੁੜੀ ਦਾ ਡਿਵੋਰਸ ਹੋਣਾ। ਮੈਨੂੰ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਕਿਉਂ ਨਾ ਤੂੰ ਘਰ ਦਾ ਹੀ ਕੰਮ ਕਰ, ਕਿਉਂਕਿ ਤੂੰ ਛੋਟੀ ਹੁੰਦੀ ਸਾਡੇ ਨਾਲ ਇਸ ਲਾਈਨ ਦੇ ਵਿੱਚ ਸੀਗੀ, ਛੋਟੀ ਹੁੰਦੀ ਸਾਡੇ ਨਾਲ ਕੰਮ ਕਰਵਾਉਂਦੀ ਆ। ਮੈਨੂੰ ਤਕਰੀਬਨ ਹੁਣ ਸਾਲ ਹੋ ਚੁੱਕਿਆ ਇਸ ਲਾਈਨ ਦੇ ਵਿੱਚ ਪ੍ਰੋਫੈਸ਼ਨਲੀ ਆਈ ਨੂੰ। ਵੈਲਡਿੰਗ, ਗ੍ਰੈਂਡਰਿੰਗ ਸਾਰਾ ਕੁਛ ਆਪਾਂ ਪ੍ਰੋਪਰ ਹੁਣ ਇਸ ਟਾਈਮ ਕਰ ਲਈਦਾ ਵਾ। ਕੋਈ ਬੈਂਕ ਦਾ ਹੋਵੇ, ਕੋਈ ਸ਼ਹਿਰੋਂ ਸਮਾਨ ਲੈ ਕੇ ਆਉਣਾ ਹੋਵੇ ਜਾਂ ਕੁਛ ਵੀ, ਅਤੇ ਹੁਣ ਮੈਂ ਇਸ ਟਾਈਮ ਨਾਲ ਨਾਲ ਕੰਮ ਕਰਦੀ ਹਾਂ, ਨਾਲ ਨਾਲ ਮੈਂ ITI ਵੀ ਕਰਦੀ ਹਾਂ। ਕਾਰੋਬਾਰ ਹੋਵੇ ਚਾਹੇ ਕੁਛ ਵੀ ਹੋਵੇ, ਆਪਾਂ ਸੋਸ਼ਲ ਮੀਡੀਆ 'ਤੇ ਉਸਨੂੰ ਤਰੱਕੀ ਵੱਲ ਲੈ ਕੇ ਜਾ ਸਕਦੇ ਹਾਂ। ਸੋ ਜਦੋਂ ਮੈਂ ਇਹ ਕੰਮ ਸਟਾਰਟ ਕੀਤਾ ਸੀ ਨਾ, ਮੈਂ ਵੀ ਸੋਸ਼ਲ ਮੀਡੀਆ 'ਤੇ ਐਕਟਿਵ ਸੀਗੀ ਥੋੜ੍ਹੀ ਜਿਹੀ, ਅਤੇ ਫਿਰ ਮੈਂ ਸੋਚਿਆ ਵੀ ਮੇਰੇ ਹੁਣ ਥੋੜ੍ਹੇ ਫੋਲੋਅਰ ਹੈਗੇ ਆ, 3.5-3.75 ਲੱਖ ਦੇ ਕਰੀਬ ਮੇਰੇ ਫੋਲੋਅਰ ਹੈਗੇ ਆ। ਸੋ ਮੈਂ ਸੋਚਿਆ ਵੀ ਆਪਣੀ ਬਿਜ਼ਨਸ ਨੂੰ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਥੋੜ੍ਹਾ ਵਧਾਇਆ ਜਾਵੇ। ਪਹਿਲਾਂ ਸਾਡਾ ਜਿਹੜਾ ਕੰਮ ਸੀਗਾ ਉਹ ਲੋਕਲ ਮਾਰਕੀਟ ਤੱਕ ਹੀ ਸੀਗਾ, ਲੋਕਾਂ ਨੂੰ ਪਤਾ ਤੱਕ ਨਹੀਂ ਸੀਗਾ ਵੀ ਇਹ ਵਰਕਸ਼ਾਪ ਗੁੜੇ ਪਿੰਡ ਦੇ ਵਿੱਚ ਹੈਗੀ ਆ। ਮੈਂ ਡਰੋਪ ਆਉਣੇ ਸਟਾਰਟ ਕਰ ਦਿੱਤੇ ਸੀਗੇ, ਇੱਕ ਤਰ੍ਹਾਂ ਦੀ ਕਮੇਟੀ ਰੱਖ ਲਓ ਜਾਂ ਡਰੋਪ ਆਉਣੇ, ਮਤਲਬ ਅਸੀਂ 1,000 ਦੀ ਚੀਜ਼, 1,000 ਦੇ ਵਿੱਚ 1,00,000 ਦੀ ਚੀਜ਼ ਆਪਾਂ ਕਿਸਾਨ ਭਰਾਵਾਂ ਨੂੰ, ਜ਼ਿਮੀਦਾਰਾਂ ਨੂੰ ਨਿਕਲਦੀ ਉਸ ਡਰੋ ਦੇ ਵਿੱਚ, ਚਾਹੇ ਉਹ ਤਵੀਆਂ ਹੋ ਜਾਣ, ਚਾਹੇ ਉਹ ਜਿੰਦਰਾ ਹੋ ਜਾਵੇ, ਚਾਹੇ ਐਗਰੀਕਲਚਰ ਦਾ ਹੋਰ ਵੀ ਸਮਾਨ ਹੋ ਜਾਵੇ। ਸੋ ਉਹਦੇ ਕਰਕੇ ਹੁਣ ਪਹਿਲਾਂ ਤਾਂ ਮੇਰੇ ਨਾਲ ਪੰਜਾਬ ਦੇ ਲੋਕਲ ਮਾਰਕੀਟ ਦੇ ਲੋਕ ਜਿਹੜੇ ਸੀ, ਹੁਣ ਪੂਰਾ ਇੰਡੀਆ ਤੋਂ ਮੈਨੂੰ ਟੈਕਸ ਆਉਂਦੇ ਆ, ਇੰਡੀਆ ਤੋਂ ਲੋਕ ਡਰੋ ਪਾਉਂਦੇ ਆ ਇਸ ਚੀਜ਼ ਦੇ ਵਿੱਚ। ਮੇਰੀਆਂ 4 ਬੇਟੀਆਂ ਆ, ਚਾਰੇ ਬੱਚਿਆਂ ਨੇ ਮੇਰੇ ਨਾਲ ਜਿੱਦਾਂ ਜਿੱਦਾਂ ਵੱਡੇ ਹੋਏ ਆ ਬਹੁਤ ਜ਼ਿਆਦਾ ਮਦਦ ਕੀਤੀ, ਵੀ ਮੇਰੇ ਖਿਆਲ ਵੀ ਕਿਸੇ ਦੇ ਕਿ ਪੁੱਤਰ ਵੀ ਹੁੰਦੇ ਇੰਨੀ ਮਦਦ ਨਹੀਂ ਕਰਵਾਉਂਦੇ ਜਿੱਦਾਂ ਮੇਰੀਆਂ ਬੇਟੀਆਂ ਨੇ ਕੰਮ ਕਰਾਇਆ। ਹੁਣ ਇਹਦੀ ਪ੍ਰੋਬਲਮ 'ਚੋਂ ਨਿਕਲਣ ਤੋਂ ਬਾਅਦ ਵੀ ਹੁਣ ਇਹਨੂੰ ਸਟੈਂਡ ਕਰ ਲਈ, ਹੁਣ ਇਹਨੇ ਇਹ ਮੈਨੂੰ ਸਟੈਂਡ ਕਰਦੀ ਹੈ, ਅੱਗੇ ਮੈਂ ਇਹਨੂੰ ਸਟੈਂਡ ਕਰਦਾ ਸੀ, ਹੁਣ ਜਾਣੀ ਮੇਰੇ ਨਾਲ ਹਰ ਜਗ੍ਹਾ 'ਤੇ ਇਹ ਮੇਰੀ ਸਪੋਰਟ ਔਨਲਾਈਨ ਦਾ ਯੁੱਗ ਆ। ਇਹ ਜਿਹੜੀ ਵੱਡੀ ਬੇਟੀ ਆ ਇਹ ਸਾਰਾ ਜੇ ਬਾਹਰ ਵੀ ਚਲੇ ਜਾਣ ਤਾਂ ਮਗਰ ਕੰਮ ਸੰਭਾਲ ਲੈਂਦੀ ਆ, ਬਾਕੀ ਹੋਰ ਇਹਨਾਂ ਨੂੰ ਅਸੀਂ ਬਈ ਕਿਸੇ ਚੀਜ਼ ਤੋਂ ਨਹੀਂ ਇੱਦਾਂ ਰੱਖਿਆ, ਵਾਂਝੇ ਰੱਖਿਆ ਹੈਗਾ, ਹਰੇਕ ਚੀਜ਼ ਇਹਨਾਂ ਨੂੰ ਦਿੱਤੀ ਅਸੀਂ। ਇੱਥੇ ਬੇਟੀਆਂ ਜੋ ਆਪਣੇ ਭਗਵੰਤ ਸਿੰਘ ਧੰਜਲ ਦੇ ਵਰਕਸ਼ਾਪ 'ਤੇ ਕੰਮ ਕਰ ਰਹੀਆਂ, ਉਹ ਸਾਡੇ ਪਿੰਡ ਲਈ ਬਹੁਤ ਬੜੀ ਮਾਣ ਵਾਲੀ ਗੱਲ ਹੈ, ਜੋ ਵੀ ਪੁੱਤਾਂ ਤੋਂ ਵੀ ਵੱਧ ਕੇ ਇਸ ਫੈਕਟਰੀ ਦੇ ਵਿੱਚ ਉਹਨੂੰ 4 ਚੰਨ ਲਾ ਰਹੀਆਂ ਨੇ। ਜਦੋਂ ਦੀਆਂ ਇਹਨਾਂ ਨੇ ਬੇਟੀਆਂ ਨਾਲ ਹੱਥ ਪਾਉਣ ਲੱਗੀਆਂ ਇਹਨਾਂ ਦੇ ਨਾਲ, ਉੱਤੋਂ ਹੀ ਮਤਲਬ ਅਸੀਂ ਵੀ ਇਸ ਕਰਕੇ ਦੇਖ ਕੇ ਅਸੀਂ ਵੀ ਤਵੀਆਂ ਲਈਆਂ ਇਹਨਾਂ ਕੋਲੋਂ, ਇਹ ਮਜ਼ਬੂਤ ਚੀਜ਼ਾਂ, ਬਿਲਡਿੰਗ ਵੀ ਵਧੀਆ ਬੇਟੀਆਂ ਕਰ ਰਹੀਆਂ, ਇਹ ਨਹੀਂ ਵੀ ਸੂਚ ਮੋਜੂ ਕਰਦੀਆਂ ਹੈਗੀਆਂ ਆ, ਵੀ ਸਾਰਿਆਂ ਨਾਲ ਵਧੀਆ, ਬੰਦਿਆਂ ਨਾਲੋਂ ਵੀ ਵਧੀਆ ਕੰਮ ਕਰ ਰਹੀਆਂ ਆ।